ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹਿਗੁਰੂ। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है। ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹਿਗੁਰੂ। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है। ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹਿਗੁਰੂ। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है। ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹਿਗੁਰੂ।
ਪਰ ਸਕਰੀਨ ਕੰਡੀਸ਼ਨ में खा सकते हो हाँ जी ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर स्क्रीन कंडीशन में खा सकते हो हाँ जी ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर स्क्रीन कंडीशन में खा सकते हो हाँ जी ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਠੀਕ ਹੈ ਬੰਦਾ ਯਾਰ ਉਹ ਕੋਸ਼ਿਸ਼ ਗੱਡੀ ਬੰਦ ਕਰੋ ਗੱਡੀ ਬੰਦ ਕਰੋ सेंटर लॉक चिंटू भैया सेंटर लॉक है ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर स्क्रीन कंडीशन में खा सकते हो हाँ जी ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਠੀਕ ਹੈ ਬੰਦਾ ਯਾਰ ਉਹ
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा दो हाँ जी ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा दो हाँ जी ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा दो हाँ जी ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ
ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ
ਉਹ ਕਾਰ ਖਗਾ ਨਾ ਬੱਚ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ। पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਹੈ ਉਹ ਕਾਰ ਖਗਾ ਨਾ ਬੱਚ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ। पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਹੈ ਉਹ ਕਾਰ ਖਗਾ ਨਾ ਬੱਚ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ। पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਹੈ ਉਹ ਕਾਰ ਖਗਾ ਨਾ ਬੱਚ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ।
पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है
ਉਹ ਕਾਰ ਖਗਾ ਨਾ ਬੱਚ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹਿਗੁਰੂ। पर पेन का इंजेक्शन लगवा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹਿਗੁਰੂ। पर पेन का इंजेक्शन लगवा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹਿਗੁਰੂ। पर पेन का इंजेक्शन लगवा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹਿਗੁਰੂ।
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है Thank you.
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰਨਾ ਦੂਜੀ ਗੱਡੀ। एक बार पेन का इंजेक्शन लगवा देते हो। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰਨਾ ਦੂਜੀ ਗੱਡੀ। एक बार पेन का इंजेक्शन लगवा देते हो। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰਨਾ ਦੂਜੀ ਗੱਡੀ। एक बार पेन का इंजेक्शन लगवा देते हो। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰਨਾ ਦੂਜੀ ਗੱਡੀ।
ਪਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਪਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਪਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਠੀਕ ਹੈ ਅੱਛਾ ਸੁਣਾਓ ਬੰਦਾ ਯਾਰ ਉਹ ਕੋਈ
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ
पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ। पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ। पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ। पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ।
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਗੱਡੀ
ਉਹ ਕਾਰ ਖਦਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ। एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਦਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ। एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਦਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ। एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਦਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ।
ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਨੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਨੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਨੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਠੀਕ ਹੈ 8 ਦੀ ਰੱਖਣਾ ਬੰਦਾ ਯਾਰ ਉਹ ਕੋਈ
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ, ਮੈਂ ਦੂਜੀ ਗੱਡੀ। एक बार पेन का इंजेक्शन लगवा देते हो। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ, ਮੈਂ ਦੂਜੀ ਗੱਡੀ। एक बार पेन का इंजेक्शन लगवा देते हो। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ, ਮੈਂ ਦੂਜੀ ਗੱਡੀ। एक बार पेन का इंजेक्शन लगवा देते हो। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ, ਮੈਂ ਦੂਜੀ ਗੱਡੀ।
ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ सेंटर लॉक चिंटू भैया सेंटर लॉक है
ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ Thank you.
ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਭਾਈ ਗੱਡੀ ਕਰ ਮੈਂ ਦੂਜੀ ਗੱਡੀ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਭਾਈ ਗੱਡੀ ਕਰ ਮੈਂ ਦੂਜੀ ਗੱਡੀ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਭਾਈ ਗੱਡੀ ਕਰ ਮੈਂ ਦੂਜੀ ਗੱਡੀ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਭਾਈ ਗੱਡੀ ਕਰ ਮੈਂ ਦੂਜੀ ਗੱਡੀ
ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ
ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ। एक बार पेन का इंजेक्शन लगवा देते हो। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ। एक बार पेन का इंजेक्शन लगवा देते हो। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ। एक बार पेन का इंजेक्शन लगवा देते हो। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ।
ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਇਹ ਠੀਕ ਹੈ 8 ਦੇ 8 ਬਣਾਓ ਬੰਦਾ ਯਾਰ ਉਹ ਕੋਈ
ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਭਾਈ ਗੱਡੀ ਕਰ ਮੈਂ ਦੂਜੀ ਗੱਡੀ कोई पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਭਾਈ ਗੱਡੀ ਕਰ ਮੈਂ ਦੂਜੀ ਗੱਡੀ कोई पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਭਾਈ ਗੱਡੀ ਕਰ ਮੈਂ ਦੂਜੀ ਗੱਡੀ कोई पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਭਾਈ ਗੱਡੀ ਕਰ ਮੈਂ ਦੂਜੀ ਗੱਡੀ
पेन का इंजेक्शन लगवा देते हाँ जी ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगवा देते हाँ जी ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगवा देते हाँ जी ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगवा देते हाँ जी ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है
ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਭਾਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਭਾਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਭਾਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਭਾਈ ਗੱਡੀ ਕਰ ਮੈਂ ਦੂਜੀ ਗੱਡੀ
एक बार पेन का इंजेक्शन लगवा देते हो। हाँ जी। सेंटर लॉक चिंटू भैया सेंटर लॉक है भैया गड्डी बंद करो भाई गड्डी बंद करो ਕੀ ਗੱਲ ਹੋ ਗਈ ਬਾਈ ਤੂੰ भाई गड्डी कर मैं दूसरी गड्डी एक बार पेन का इंजेक्शन लगवा देते हो। हाँ जी। सेंटर लॉक चिंटू भैया सेंटर लॉक है भैया गड्डी बंद करो भाई गड्डी बंद करो ਕੀ ਗੱਲ ਹੋ ਗਈ ਬਾਈ ਤੂੰ भाई गड्डी कर मैं दूसरी गड्डी एक बार पेन का इंजेक्शन लगवा देते हो। हाँ जी। सेंटर लॉक चिंटू भैया सेंटर लॉक है भैया गड्डी बंद करो भाई गड्डी बंद करो ਕੀ ਗੱਲ ਹੋ ਗਈ ਬਾਈ ਤੂੰ भाई गड्डी कर मैं दूसरी गड्डी एक बार पेन का इंजेक्शन लगवा देते हो। हाँ जी। सेंटर लॉक चिंटू भैया सेंटर लॉक है
ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगवा देते हो। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगवा देते हो। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगवा देते हो। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है
ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ
ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है। ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है। ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है। ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ
एक बार पेन का इंजेक्शन लगवा देते हो। हाँ जी। सेंटर लॉक चिंटू भैया सेंटर लॉक है भैया गड्डी बंद करो भाई गड्डी बंद करो ਕੀ ਗੱਲ ਹੋ ਗਈ ਬਾਈ ਨੂੰ भाई गड्डी कर मैं दूसरी गड्डी एक बार पेन का इंजेक्शन लगवा देते हो। हाँ जी। सेंटर लॉक चिंटू भैया सेंटर लॉक है भैया गड्डी बंद करो भाई गड्डी बंद करो ਕੀ ਗੱਲ ਹੋ ਗਈ ਬਾਈ ਨੂੰ भाई गड्डी कर मैं दूसरी गड्डी एक बार पेन का इंजेक्शन लगवा देते हो। हाँ जी। सेंटर लॉक चिंटू भैया सेंटर लॉक है भैया गड्डी बंद करो भाई गड्डी बंद करो ਕੀ ਗੱਲ ਹੋ ਗਈ ਬਾਈ ਨੂੰ भाई गड्डी कर मैं दूसरी गड्डी एक बार पेन का इंजेक्शन लगवा देते हो। हाँ जी। सेंटर लॉक चिंटू भैया सेंटर लॉक है
ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ। ਵਾਹਿਗੁਰੂ। एक बार पेन का इंजेक्शन लगवा देते हो। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ। ਵਾਹਿਗੁਰੂ। एक बार पेन का इंजेक्शन लगवा देते हो। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ। ਵਾਹਿਗੁਰੂ। एक बार पेन का इंजेक्शन लगवा देते हो। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ। ਵਾਹਿਗੁਰੂ।
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਨੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਨੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਨੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਠੀਕ ਹੈ
ਕਾਰ ਖਗਾ ਹੋਣਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ। एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਹੋਣਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ। एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਹੋਣਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ। एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਹੋਣਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ।
का इंजेक्शन लगा देते हाँ जी ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हाँ जी ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हाँ जी ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हाँ जी ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਬਣਾਓ ਬੰਦਾ ਯਾਰ ਉਹ ਕਾਰ ਖਗਾ ਨਾ ਬੱਚੇ ਭਾਈ
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ
ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹਿਗੁਰੂ। पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹਿਗੁਰੂ। पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹਿਗੁਰੂ। पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹਿਗੁਰੂ।
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ
ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ
ਤੋਂ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ
ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਇਹ ਠੀਕ ਹੈ 8 ਦੇ 8 ਬਣਾਓ ਬੰਦਾ ਯਾਰ ਉਹ ਕੋਈ
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ Hello.
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਫਸਿਆ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਫਸਿਆ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਫਸਿਆ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ
ਉਹ ਕਾਰ ਖਗਾ ਨਾ ਬੱਚ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ
ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ ਕੋਈ ਪੇਨ का इंजेक्शन लगा देते हैं हाँ जी ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ कोई पेन का इंजेक्शन लगा देते हैं हाँ जी ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ कोई पेन का इंजेक्शन लगा देते हैं हाँ जी ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ
ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ
ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਕੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਕੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਕੀ ਗੱਡੀ पर पेन का इंजेक्शन लगा देते हैं। हाँ जी। ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। ਸੈਂटर ਲੌਕ चिंटू भैया सेंटर लॉक है। ਕੀ ਗੱਲ ਹੋ ਗਈ ਬਾਈ ਤੂੰ ਕੀ ਗੱਲ ਹੋ ਗਈ ਬਾਈ ਤੂੰ ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਕੀ ਗੱਡੀ ਹਾਂਜੀ
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ
ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगवा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगवा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगवा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ
ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਫਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਪਰ ਪੇਨ ਕੰਡੀਸ਼ਨ ਹੈ ਬਹੁਤ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਫਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਪਰ ਪੇਨ ਕੰਡੀਸ਼ਨ ਹੈ ਬਹੁਤ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਫਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਪਰ ਪੇਨ ਕੰਡੀਸ਼ਨ ਹੈ ਬਹੁਤ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਫਗਾ ਨਾ ਬੱਚੇ ਭਾਈ
ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਭਾਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਭਾਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਭਾਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਭਾਈ ਗੱਡੀ ਕਰ ਮੈਂ ਦੂਜੀ ਗੱਡੀ
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਨੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਨੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਨੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਇਹ ਠੀਕ ਹੈ ਅੱਛੀ ਰੱਖਣਾ ਬੰਦਾ ਯਾਰ ਉਹ ਕੋਸ਼ਿਸ਼
ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ हाँ
ਪਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਹੋਣਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਪਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਹੋਣਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਪਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਹੋਣਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ
ਉਹ ਕਾਰ ਖਗਾ ਨਾ ਵਿੱਚ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਵਿੱਚ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਵਿੱਚ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਵਿੱਚ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ
ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਫਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਫਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਫਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ
ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ यार
ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਠੀਕ ਹੈ 8 ਦੇ 8 ਬਣਾਓ ਬੰਦਾ ਯਾਰ
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ
ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ यार
ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੋਈ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ
ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹਿਗੁਰੂ। पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹਿਗੁਰੂ। पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹਿਗੁਰੂ। पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹਿਗੁਰੂ। यार
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਇਹ ਠੀਕ ਹੈ ਅੱਛੀ ਦੀ ਰੱਖਣਾ ਬੰਦਾ ਯਾਰ ਉਹ ਕੋਈ
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ। एक बार पेन का इंजेक्शन लगवा देते हो। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ। एक बार पेन का इंजेक्शन लगवा देते हो। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ। एक बार पेन का इंजेक्शन लगवा देते हो। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ।
पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਹੈ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਹੈ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਹੈ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਹੈ
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है। ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है। ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है। ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਫਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਫਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਫਗਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਇਹ ਠੀਕ ਹੈ 8 ਦੇ ਬਣਾਓ ਬੰਦਾ ਯਾਰ ਉਹ ਕੋਹੀ
ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰਨਾ ਦੂਜੀ ਗੱਡੀ। एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है वो कार खगा ना बच्चे भाई ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰਨਾ ਦੂਜੀ ਗੱਡੀ। एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है वो कार खगा ना बच्चे भाई ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰਨਾ ਦੂਜੀ ਗੱਡੀ। एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है वो कार खगा ना बच्चे भाई ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰਨਾ ਦੂਜੀ ਗੱਡੀ।
ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है
ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ। एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ। एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ। एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ।
ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है
ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ। ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ। ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ। ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ।
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਇਹ ਠੀਕ ਹੈ 8 ਦੇ 8 ਬਣਾਓ ਬੰਦਾ ਯਾਰ ਉਹ
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ। पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ। पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ। पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ।
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਫਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਫਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਫਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ
ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ
ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है
ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ। एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ। एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ। एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ।
ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹ ਹੈਵੀ ਆ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹ ਹੈਵੀ ਆ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹ ਹੈਵੀ ਆ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਇਹ ਠੀਕ ਆ ਅੱਛੀ ਬਣਾਓ ਬੰਦਾ ਯਾਰ ਉਹ ਕੋਹੀ
ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੀ ਗੱਡੀ ਵਾਹ ਹੈਗੀ ਆ ਗੱਡੀ। ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਹੈ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੀ ਗੱਡੀ ਵਾਹ ਹੈਗੀ ਆ ਗੱਡੀ। ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਹੈ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੀ ਗੱਡੀ ਵਾਹ ਹੈਗੀ ਆ ਗੱਡੀ। ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਹੈ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੀ ਗੱਡੀ ਵਾਹ ਹੈਗੀ ਆ ਗੱਡੀ।
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹ ਹੈਵੀ ਆ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹ ਹੈਵੀ ਆ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹ ਹੈਵੀ ਆ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ। पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ। पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ। पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ।
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਫਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਫਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਫਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਇਹ ਠੀਕ ਹੈ 8 ਦੇ 8 ਬਣਾਓ ਬੰਦਾ ਯਾਰ ਉਹ ਕੋਈ
ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ
ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਬਣਾਓ ਬੰਦਾ ਯਾਰ
ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ। ਵਾਹ ਹੈਵੀ ਆ ਗੱਡੀ। ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ। ਵਾਹ ਹੈਵੀ ਆ ਗੱਡੀ। ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ। ਵਾਹ ਹੈਵੀ ਆ ਗੱਡੀ। ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ। ਵਾਹ ਹੈਵੀ ਆ ਗੱਡੀ।
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਇਹ ਠੀਕ ਹੈ 8 ਦੀ ਸੁਣਾਓ ਬੰਦਾ ਯਾਰ ਉਹ ਕੋਈ
ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਭਾਈ ਗੱਡੀ ਕਰ ਮੈਂ ਕੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਭਾਈ ਗੱਡੀ ਕਰ ਮੈਂ ਕੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਭਾਈ ਗੱਡੀ ਕਰ ਮੈਂ ਕੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਭਾਈ ਗੱਡੀ ਕਰ ਮੈਂ ਕੀ ਗੱਡੀ
पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਇਹ ਠੀਕ ਹੈ ਉਹ ਕਾਰ ਖਗਾ
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ। ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ। ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ। ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹਿਗੁਰੂ। ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹਿਗੁਰੂ। ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹਿਗੁਰੂ। ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਵਾਹਿਗੁਰੂ।
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है
ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ
पेन का इंजेक्शन लगवा देते हाँ जी ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ एक बार पेन का इंजेक्शन लगवा देते हाँ जी ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ एक बार पेन का इंजेक्शन लगवा देते हाँ जी ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ एक बार पेन का इंजेक्शन लगवा देते हाँ जी ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ
एक बार पेन का इंजेक्शन लगा देते हैं। हाँ जी। सेंटर लॉक चिंटू भैया सेंटर लॉक है भैया गड्डी बंद करो भाई गड्डी बंद करो ਕੀ ਗੱਲ ਹੋ ਗਈ ਬਾਈ ਤੂੰ भाई गड्डी कर मैं दूसरी गड्डी एक बार पेन का इंजेक्शन लगा देते हैं। हाँ जी। सेंटर लॉक चिंटू भैया सेंटर लॉक है भैया गड्डी बंद करो भाई गड्डी बंद करो ਕੀ ਗੱਲ ਹੋ ਗਈ ਬਾਈ ਤੂੰ भाई गड्डी कर मैं दूसरी गड्डी एक बार पेन का इंजेक्शन लगा देते हैं। हाँ जी। सेंटर लॉक चिंटू भैया सेंटर लॉक है भैया गड्डी बंद करो भाई गड्डी बंद करो ਕੀ ਗੱਲ ਹੋ ਗਈ ਬਾਈ ਤੂੰ भाई गड्डी कर मैं दूसरी गड्डी एक बार पेन का इंजेक्शन लगा देते हैं। हाँ जी। सेंटर लॉक चिंटू भैया सेंटर लॉक है
ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ हाँ
ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਠੀਕ ਹੈ 8 ਦੀ ਰੱਖਣਾ ਬੰਦਾ ਯਾਰ ਉਹ ਕੋਹੀ
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ
ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ सेंटर लॉक चिंटू भैया सेंटर लॉक है
ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हाँ जी ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हाँ जी ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हाँ जी ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ हाँ
ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है भैया गड्डी बंद करो भाई गड्डी बंद करो ਕੀ ਗੱਲ ਹੋ ਗਈ ਬਾਈ ਤੂੰ भाई गड्डी कर मैं दूसरी गड्डी ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है भैया गड्डी बंद करो भाई गड्डी बंद करो ਕੀ ਗੱਲ ਹੋ ਗਈ ਬਾਈ ਤੂੰ भाई गड्डी कर मैं दूसरी गड्डी ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है भैया गड्डी बंद करो भाई गड्डी बंद करो ਕੀ ਗੱਲ ਹੋ ਗਈ ਬਾਈ ਤੂੰ भाई गड्डी कर मैं दूसरी गड्डी ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਹੈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਹੈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਹੈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ
ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਫਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਫਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਫਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ
ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਯਾਰ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖੜਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖੜਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖੜਾ ਨਾ ਬੱਚੇ ਭਾਈ ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਇਹ ਠੀਕ ਆ ਬਣਾਓ ਬੰਦਾ ਯਾਰ ਉਹ ਕੋਹੀ
ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ
ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੀ ਗੱਡੀ ਵਾਹ ਹੈਵੀ ਆ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੀ ਗੱਡੀ ਵਾਹ ਹੈਵੀ ਆ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੀ ਗੱਡੀ ਵਾਹ ਹੈਵੀ ਆ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੀ ਗੱਡੀ ਵਾਹ ਹੈਵੀ ਆ
ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੀ ਗੱਡੀ ਵਾਹ ਹੈਵੀ ਆ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੀ ਗੱਡੀ ਵਾਹ ਹੈਵੀ ਆ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੀ ਗੱਡੀ ਵਾਹ ਹੈਵੀ ਆ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ पर पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ यार
ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਇੱਕ ਵਾਰ ਸਕਰੀਨ ਤੇ ਇੰਜੈਕਸ਼ਨ ਲਗਵਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ ਸੈਂਟਰ ਲੌਕ ਚਿੰਟੂ ਭਈਆ ਸੈਂਟਰ ਲੌਕ
ਉਹ ਕਾਰ ਖਗਾ ਨਾ ਬੱਚੇ ਭਾਈ ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ एक बार स्क्रीन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है वो कार खगा ना बच्चे भाई ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ एक बार स्क्रीन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है वो कार खगा ना बच्चे भाई ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ एक बार स्क्रीन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है वो कार खगा ना बच्चे भाई ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ
ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਭਈਆ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਦੂਜੀ ਗੱਡੀ ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है
ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ। ਵਾਹ ਹੈਗੀ ਆ ਗੱਡੀ। ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ। ਵਾਹ ਹੈਗੀ ਆ ਗੱਡੀ। ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ। ਵਾਹ ਹੈਗੀ ਆ ਗੱਡੀ। ਇੱਕ ਵਾਰ ਪੇਨ ਦਾ ਇੰਜੈਕਸ਼ਨ ਲਗਾ ਦਿੱਤਾ ਹਾਂਜੀ ਗੱਡੀ ਲੌਕ ਹੋ ਗਈ, ਸੈਂਟਰ ਲੌਕ ਆ। सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਨੂੰ? ਬਈ ਗੱਡੀ ਕਰ ਮੈਂ ਦੂਜੀ ਗੱਡੀ। ਵਾਹ ਹੈਗੀ ਆ ਗੱਡੀ।
एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੀ ਗੱਡੀ ਵਾਹ ਹੈਗੀ ਆ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੀ ਗੱਡੀ ਵਾਹ ਹੈਗੀ ਆ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है ਇਹ ਗੱਡੀ ਬੰਦ ਕਰੋ ਬਈ ਗੱਡੀ ਬੰਦ ਕਰੋ ਕੀ ਗੱਲ ਹੋ ਗਈ ਬਾਈ ਤੂੰ ਬਈ ਗੱਡੀ ਕਰ ਮੈਂ ਕੀ ਗੱਡੀ ਵਾਹ ਹੈਗੀ ਆ एक बार पेन का इंजेक्शन लगा देते हैं। हाँ जी। ਗੱਡੀ ਲੌਕ ਹੋ ਗਈ ਸੈਂਟਰ ਲੌਕ ਆ सेंटर लॉक चिंटू भैया सेंटर लॉक है
ਭਈਆ ਗੱਡੀ ਬੰਦ ਕਰੋ ਬਈ, ਗੱਡੀ ਬੰਦ ਕਰੋ। ਕੀ ਗੱਲ ਹੋ ਗਈ ਬਾਈ ਤੂੰ ਭਾਈ ਗੱਡੀ ਕਰ ਮੈਂ ਦੂਜੀ ਗੱਡੀ